मेनू गाला तुसी बाद च कढ लियो दिया आ ओना नु तुसी इन्ना गलत बोलदे हो कि ये फेम ले ली जांदी है ए तां एदा कोई मतलब सी काल जी सारेयां नु ठीक ठाक हो सारे मेरे ते तुसी बाद च जायो मेनू गाला तुसी बाद च कढ लियो बट मैं थोड़ा ना एक गल करनी सी कि मैं ना परसों चौथे पोस्ट पाई सी किसाना ते मैंने पोस्ट पाई सी बट मैं ओदे नीचे जो कमेंट वेखे ना मेनू बड़ा तरस आया ते हासा भी आया कि लोग किधर जा रहे आ ना मैं धरने ते किन्नी वारी जाया ही जिन्नी मेरी औकात सी जिन्ना मैं कर सकती सी जिन्ने जोगी मैं हैगी सी मैं धरने ते जाया ही ठीक है जी ते मैं हुण भी दो चार बार जाके आई हाँ बट मैं ओ पोस्ट नहीं मैं पाई दिखाया नहीं कि मैं हाँ जाया ही जाया ठीक है वो मेरा फर्ज सीगा वो मेरा फर्ज सी तां मैं जाके आई ते रही गल कि जेड़ियां कुड़ियां धरने नू सपोर्ट कर दिया आ उन्हां नू तुसी इन्ना गलत बोलदे हो कि ये फेम लै ली जांदी है ये तां इहदा कोई मतलब होना ये तां धरनियां ते जांदी आ मतलब तुसी इन्ना ज़्यादा गलत बोलदे हो जेड़ियां कुड़ियां सपोर्ट कर दिया है असल दे विच जेड़ी कुड़ी थोड़े तो मतलब लै के थोड़े पंजाबी पहला मैं तुहानू दसदा मैं गल कर रही हाँ सोनम बाजवा की ठीक है मैं सोनम बाजवा की गल कर रही हाँ जेड़ी कुड़ी अपना पंजाबी पहरावा पा के अपने पंजाबी गीत करके अपनी पंजाबी फिल्मा करके जिन्हों तुसी स्टार बनाया अपने पंजाब तो हिट होके जिन्हों तुसी बनाया ओ कुड़ी असल दे विच जिन्हें अपन नू धोखा दिता आ असल दे विच ओ कुड़ी जी वालिया नाल शो कर रही आ पता होना थोनू जी वाला ZEE जी उन्होंने किन्ने ही चैनल आ जी पंजाबी जी टीवी ठीक है ये ओथे शो कर दी आ ओ चैनल ना जेड़े चैनल ने अपने किसानों नू अपने सिखा नू अतवादी किया खालिस्तानी किया ये उन्होंने जाके शो कर रही आ ओ जो ओ जेड़ा शो आ उन्हों होस्ट कर रही आ ओ शो नू होस्ट कर रही आ ते अपने जेड़े नहीं ओनू तुसी बड़ी इज्जत दिंदे हो ओनू तुसी कमेंट करदे हो हां जी मैडम जी हां जी सिस्टर जी हां जी फलाना हां जी है ना ओनू तुसी बड़ी इज्जत दिंदे हो नाले क्यों किन्ना गलत कर रही आ बाकी अपने कलाकार उत्थे जा रहे आ अपने जिन्ने भी वीर भरा सिंगर आ जिन्नियां भी फीमेल्स मेल फीमेल्स सारे उत्थे शो ते जाके आए ने एक पासे तो तुसी किसान एंथम कर रहे हो है किसान किसान कर दे हो दूजे पासे तुसी शो ते जा रहे हो जा ते तुसी किसानां दी सपोर्ट ना करो किसान धरने ते ना जाओ जा तुसी जी वालियां ते ना जाओ इन्ना दोगलापन कादे लई पड़े दोगले बंदे तुसी ते उधर भी तुसी फॉर्मैलिटी कर रहे हो तुसी इधर भी पैसे कमा रहे हो दोगलापन ही हो गया ना इत्थे फिर मैनू सानू भी उन्होंने किन्नी वारी बुलाया ठीक है शो ते बट असी ठोक के ना कीती आ वी ना असी नहीं जाना क्योंकि सानू पता वो चीज गलत है असी नहीं कर सकते पूरी दुनिया नू पता कि वो जीते अपना जिहड़ा शो होस्ट कर रही है पर हिम्मत नहीं किसी दी बोलन दी मैनू तां रिस्पैक्ट फील हुंदी आ दो बंदियां लई मेरे दिल दे विच बड़ी ज्यादा इज्जत वध गई आ तरसेम जस्सर भाजी ते अपने रणजीत बावा जी ਉਹਨਾਂ ਨੂੰ ਸ਼ੋਅ ਤੇ ਬੁਲਾਇਆ ਸੀ ਬਟ ਉਹਨਾਂ ਨੇ ਠੋਕ ਕੇ ਨਾ ਕੀਤੀ ਆ ਵੀ ਨਹੀਂ ਅਸੀਂ ਨਹੀਂ ਆਉਣਾ ਇੱਥੇ ਇਹ ਸ਼ੋਅ ਤੇ ਅਸੀਂ ਨਹੀਂ ਆਉਣਾ ਚੰਗੀ ਗੱਲ ਆ ਜਿਹੜੇ ਨਹੀਂ ਗਏ ਹੈਗੇ ਜਿਨ੍ਹਾਂ ਨੇ ਸਾਫ਼ ਜਵਾਬ ਦਿੱਤਾ ਹੋਰ ਵੀ ਕਈਆਂ ਨੇ ਜਵਾਬ ਦਿੱਤਾ ਹੋਣਾ ਮੈਨੂੰ ਪਰ ਪਤਾ ਨਹੀਂ ਮੈਨੂੰ ਸਿਰਫ ਦੋ ਜਾਣਿਆਂ ਦਾ ਪਤਾ ਆ ਤੇ ਚੰਗੀ ਗੱਲ ਆ ਉਹ ਨਹੀਂ ਗਏ ਹੈਗੇ ਤੇ ਉਹ ਜਿਹੜੇ ਸਿੰਗਰ ਉੱਥੇ ਜਾ ਰਹੇ ਆ ਉਹਨਾਂ ਨੂੰ ਤੁਸੀਂ ਕਮੈਂਟ ਕਰ ਦਿਓ ਵੀਰ ਜੀ ਭੈਣ ਜੀ ਕਦੇ ਤੁਹਾਡੀ ਹਿੰਮਤ ਪਈ ਆ ਕਦੇ ਜੇ ਤੁਹਾਨੂੰ ਕੋਈ ਸਿੰਗਰ ਮਿਲਿਆ ਤੁਹਾਡੀ ਹਿੰਮਤ ਪਈ ਆ ਕਿਸੇ ਨੂੰ ਪੁੱਛਣ ਦੀ ਕਿ ਵੀਰੇ ਤੂੰ ਜੀ ਵਾਲਿਆਂ ਦੇ ਸ਼ੋਅ ਕਿਉਂ ਕਰਨ ਜਾਂਦਾ ਆ ਕੀ ਰੀਜ਼ਨ ਆ ਤੂੰ ਉੱਥੋਂ ਪੈਸੇ ਕਮਾਉਣਾ ਆ ਇੱਕ ਪਾਸੇ ਤੂੰ ਕਿਸਾਨ ਕਿਸਾਨ ਕਰਦਾ ਆ ਦੂਜੇ ਪਾਸੇ ਤੂੰ ਜੀ ਵਾਲਿਆਂ ਦੇ ਸ਼ੋਅ ਤੇ ਜਾ ਰਿਹਾ ਪਰ ਨਹੀਂ ਤੁਹਾਡੀ ਹਿੰਮਤ ਨਹੀਂ ਪੈਂਦੀ ਤੁਹਾਨੂੰ ਤਾਂ ਬਸ ਹੁੰਦਾ ਸਾਡੇ ਨਾਲ ਕੋਈ ਫੋਟੋ ਹੋ ਜੇ ਸਾਡੀ ਸਨੈਪਚੈਟ ਬਣ ਜੇ ਸਾਡਾ ਇੰਸਟਾਗ੍ਰਾਮ ਤੇ ਕੁਛ ਪੈ ਜੇ ਹਨਾ ਵੀ ਦੋ ਚਾਰ ਸਾਡੇ ਵਿਊ ਆ ਜਾਣ ਬਟ ਹਿੰਮਤ ਕਿਸੇ ਦੀ ਨਹੀਂ ਪੈਂਦੀ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕੋਈ ਵੀ ਨਹੀਂ ਕਹਿੰਦਾ ਹੈਗਾ ਕੀ ਬਣੂਗਾ ਆਪਣੇ ਲੋਕਾਂ ਦਾ ਕੀ ਬਣੂਗਾ ਤੁਸੀਂ ਗਲਤ ਨੂੰ ਸਪੋਰਟ ਕਰ ਰਹੇ ਹੋ ਹੱਦ ਹੁੰਦੀ ਕਿਸੇ ਚੀਜ਼ ਦੀ ਇੰਨਾ ਦੋਗਲਾਪਨ
ਜਿੰਨੇ ਜੋਗੀ ਅਸੀਂ ਹੈਗੇ ਸੀ ਅਸੀਂ ਜਾ ਕੇ ਆਏ ਹਾਂ, ਬਟ ਅਸੀਂ ਕਿਸੇ ਨਾਲ ਚੋਰੀ ਠੱਗੀ ਨਹੀਂ ਕੀਤੀ, ਅਸੀਂ ਕਿਸੇ ਨੂੰ ਧੋਖਾ ਨਹੀਂ ਦਿੱਤਾ। ਜੇ ਧਰਨੇ ਤੇ ਗਏ ਹਾਂ ਤਾਂ ਧਰਨੇ ਦੀ ਸਪੋਰਟ 'ਚ ਹੀ ਰਹੇ ਹਾਂ। ਇੱਦਾਂ ਸੋਨਮ ਬਾਜਵਾ ਵਾਂਗੂ ਅਸੀਂ ਇੱਦਾਂ ਸ਼ੋਅ ਨਹੀਂ ਕੀਤਾ ਓਪੋਜ਼ਿਟ ਹੋ ਕੇ ਵੀ ਇਹ ਆਪਣਾ ਇੱਧਰ ਵੀ। ਹਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਤੁਸੀਂ ਕਿੰਨੇ ਜ਼ਿਆਦਾ ਉਹਨਾਂ ਨੂੰ ਕਮੈਂਟ ਕਰਦੇ ਹੋ। ਇਹੀ ਕਮੈਂਟ ਮਿਲਾ ਕੇ ਜੇ ਕਿਸਾਨੀ ਦਾ ਹੈਸ਼ਟੈਗ ਲਾ ਕੇ ਆਪਣੇ ਟਵਿੱਟਰ ਤੇ ਕੀਤੇ ਜਾਣ ਤੇ ਇਹ ਜਿਹੜਾ ਕਿਸਾਨੀ ਮੋਰਚਾ ਟਵਿੱਟਰ ਤੇ ਪਹਿਲੇ ਨੰਬਰ ਤੇ ਸੰਸਾਰ ਦੇ ਵਿੱਚ ਆਪਣਾ ਫਸਟ ਨੰਬਰ ਟ੍ਰੈਂਡਿੰਗ ਤੇ ਟਵੀਟ ਕਰ ਸਕਦਾ ਆ। ਬਟ ਨਹੀਂ, ਉਹ ਚੀਜ਼ ਤੇ ਆਪਾਂ ਕਰਨੀ ਨਹੀਂ ਹੈਗੀ। ਬਸ ਆਪਾਂ ਉਹ ਦੇਖਣਾ ਆ ਜੀ ਕੌਣ ਕੀ ਕਰ ਰਿਹਾ, ਕਿਹੜਾ ਸਿੰਗਰ ਕੀ ਕਰ ਰਿਹਾ, ਯੇ ਵੋ, ਹਨਾ। ਮਤਲਬ ਤੁਸੀਂ ਦੇਖੋ, ਇਹ ਨਹੀਂ ਕਹਿੰਦੇ ਕਿ ਤੁਸੀਂ ਆਹ ਚੀਜ਼ ਨਾ ਕਰੋ। ਮੈਂ ਤੁਹਾਨੂੰ ਕੋਈ ਰੋਕ ਨਹੀਂ ਲਗਾ ਰਹੀ ਤੇ ਨਾ ਮੇਰਾ ਕੋਈ ਹੱਕ ਬਣਦਾ ਆ। ਕਈ ਮੇਰੀ ਗੱਲ ਨਾਲ ਸਹਿਮਤ ਹੋਣਗੇ ਤੇ ਕਈ ਨਹੀਂ ਹੋਣਗੇ ਨਾ। ਮੈਂ ਜਸਟ ਇਹ ਕਹਿ ਰਹੀ ਹਾਂ ਕਿ ਤੁਸੀਂ ਉਹਨਾਂ ਨੂੰ ਪੁੱਛ ਤੇ ਸਕਦੇ ਹੋ ਕਿ ਤੁਸੀਂ ਜੀ ਵਾਲਿਆਂ ਦੇ ਕਿਉਂ ਗਏ। ਤੁਸੀਂ ਸਾਰੇ ਜਾਣੇ ਕਿਸਾਨਾਂ ਦੀ ਸਪੋਰਟ ਕਰਦੇ ਹੋ ਧਰਨਿਆਂ ਤੇ, ਤੁਸੀਂ ਕਿੰਨੇ ਆਪਣਾ ਕਿੰਨਾ ਯੂਥ ਦੇਖੋ ਉੱਥੇ ਜਾ ਕੇ ਆਇਆ ਨਾ। ਬਟ ਉਹ ਯੂਥ ਇਹਨਾਂ ਨੂੰ ਕਿਉਂ ਨਹੀਂ ਕਹਿੰਦਾ ਵੀ ਤੁਸੀਂ ਜੀ ਵਾਲਿਆਂ ਨਾਲ ਸ਼ੋਅ ਕਿਉਂ ਕਰ ਰਹੇ ਹੋ। ਸੋਨਮ ਬਾਜਵਾ ਨੂੰ ਕਿਉਂ ਨਹੀਂ ਕਿਹਾ ਜਾਂਦਾ ਕਿ ਤੂੰ ਉੱਥੇ ਜਾ ਕੇ ਸ਼ੋਅ ਕਿਉਂ ਪ੍ਰਮੋਟ ਕਰ ਰਹੀ ਆ। ਤੈਨੂੰ ਪੰਜਾਬੀਆਂ ਨੇ ਬਣਾਇਆ ਬਟ ਤੂੰ ਪੰਜਾਬੀਆਂ ਦੇ ਨਾਲ ਨਹੀਂ ਹੈਗੀ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਨਾਲ ਬਾਈਕਾਟ ਕਰੋ, ਇਹਨਾਂ ਦੀ ਪੰਜਾਬੀ ਫਿਲਮਾਂ ਨਾਲ ਬਾਈਕਾਟ ਕਰੋ, ਇਹਨਾਂ ਦੇ ਪੰਜਾਬੀ ਗਾਣਿਆਂ ਨਾਲ ਬਾਈਕਾਟ ਕਰੋ, ਤਾਂ ਜੋ ਇਹਨਾਂ ਨੂੰ ਪਤਾ ਲੱਗੇ ਕਿ ਕਿਸਾਨਾਂ ਨਾਲ, ਸਿੱਖਾਂ ਨਾਲ, ਉਹਨਾਂ ਦੇ ਵਿਰੋਧੀਆਂ ਨਾਲ ਗੱਲ ਕਰਨ ਦਾ ਕੀ ਮਤਲਬ ਆ। ਕਿ ਆਪਣੇ ਲੋਕ ਇੱਦਾਂ ਹੀ ਨਹੀਂ ਹੈਗੇ ਉਹਨੂੰ ਇਹ ਚੀਜ਼ ਦਾ ਪਤਾ ਲੱਗੇ ਕਿ ਹਾਂ ਮੈਂ ਗਲਤ ਕੀਤਾ ਆ, ਤਾਂ ਕਰਕੇ ਮੈਨੂੰ ਪੰਜਾਬੀਆਂ ਨੇ ਇੱਦਾਂ ਬੋਲਿਆ, ਮੇਰੇ ਤੇ ਉਂਗਲ ਚੱਕੀ ਕਿਉਂਕਿ ਤੂੰ ਗਲਤ ਆ। ਉਹਨੂੰ ਇਹ ਚੀਜ਼ ਫੀਲ ਕਰਾਉਣੀ ਆ। ਇਹ ਕੋਈ ਇਕੱਲਾ ਬੰਦਾ ਤੇ ਕਰਾ ਨਹੀਂ ਸਕਦਾ ਜਾਂ ਦੋ ਚਾਰ ਬੰਦੇ ਨਹੀਂ ਕਰਾ ਸਕਦੇ। ਇਹਦੇ ਨਾਲ ਆਪਾਂ ਨੂੰ ਇੱਕਜੁੱਟ ਹੋ ਕੇ ਇਸ ਮੁੱਦੇ ਨੂੰ ਉਠਾਉਣਾ ਚਾਹੀਦਾ ਆ। ਸੋ ਇਹਨਾਂ ਦੀ ਪੰਜਾਬੀ ਫਿਲਮਾਂ ਨਾਲ ਬਾਈਕਾਟ ਕਰੋ, ਇਹਨਾਂ ਦੇ ਗਾਣਿਆਂ ਨਾਲ ਬਾਈਕਾਟ ਕਰੋ। ਧੰਨਵਾਦ। ਦੋ ਬੰਦਿਆਂ ਲਈ ਮੇਰੇ ਦਿਲ ਦੇ ਵਿੱਚ ਬੜੀ ਜ਼ਿਆਦਾ ਚੰਗੀ ਗੱਲ ਆ ਜਿਹੜੇ ਨਹੀਂ ਗਏ ਹੈਗੇ, ਜਿਹਨਾਂ ਨੇ ਸਾਫ਼ ਜਵਾਬ ਦਿੱਤਾ।